ਓਏ फोटो थोड़ी लाउन दी थी मैं वीडियो बनाउन दी इन्ना समान आया ते सुत्ता है चल चल पड़ी ले इन्ना क ते चलदा नीलीना इधर आ ਉਹਦੇ ਵਿੱਚ ਵੀ ਹੈ ਯਾਰ ਤੂੰ ਚ ਦੇ ਨਹੀਂ ਰਹਿਣਾ ਵਾ ਆਈ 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 ਫੜ ਆ ਕੀ ਬਣਿਆ ਮੂੰਹ ਤੇ ਬਾਕੀ ਆ ਡਾਕੂ ਬਣੇ ਚੱਲ ਤੂੰ ਵਿੱਚ ਐਡੋ ਚਲੋ ਓਏ ਫਿਰ ਆ ਗੱਲ ਹੋਈ ਨਾ ਵੱਡਾ ਬੰਦਾ ਬਾਹੂਬਲੀ ਇੱਕ ਹੋਰ ਹੈ ਨਾ ਇਹ ਟਰਾਲੀ ਹੋਣੀ ਹੈ ਅੱਛਾ ਟੱਬ ਆ ਓਏ ਫਿਰ ਆ ਦੇ ਨਾ ਦੇ की अच्छा एक दिन उसे बैठा लो मैं मारो मारो दो काम है ना और नहीं ਨਹੀਂ ਇੰਨਾ ਸਮਾਨ ਆਇਆ ਇਹਨੂੰ ਤਾਂ ਰੋਣਾ ਚਾਹੀਦਾ ਨਹੀਂ ਹੈ ਤੇ ਹੁਣ ਹੈਨਾ ਮੈਂ ਇੰਨਾ ਸਮਾਨ ਆਇਆ ਇਹਨੂੰ ਤਾਂ ਰੋਣਾ ਚਾਹੀਦਾ ਨਹੀਂ ਹੈ ਸਹੀ ਪਕੜੇ ਹੈ फाइनली बनया तू बाद च डब्बे च बड़ी पवने पवने रुक जाओ यार ओए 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 चाची का बाप चलो जी बनी गल दीदी इन द पेज अच्छा आ की याद वेखे नहीं विखाओ सही नीन परे नीन वीडियो बन रही है ना कंगी कहते मम्मी कंगी कहते नो कटना वाली नो कतरा वाली मशीन आ ਇਹਦਾ ਸਮਾਨ ਬੈਗ ਪਾਉਣ ਵਾਲਾ लो इच पाके टाइम नाल जाओ घूमी करन अच्छी चाची आ गई आज केटे सारी जी अब वो मैंने आ तुम मथे लड़ा मथे दे वाला
ਮਾਤਾ ਕਿੱਥੇ ਹੁੰਦਾ ਹੈ ਤੇ ਫਿਰ ਸਿਰ ਤੇ ਲਾਓ ਇਹਨੂੰ ਫਤਿਹਗੜ੍ਹ ਗਏ ਚਲਾ ਦੇ ਤੇ ਇੱਕ ਹੋਰ ਹੈ। ਰਹਿਣ ਦੇ ਤੇ ਪਰੇ ਹੋ ਜਾ ਸੁਮਣ ਖੌਫ ਕਿੱਦਾਂ ਵੀਡੀਓ ਦਾ ये लो मम्मी किथे लाता मैं मां मम्मा किथे लाता वीडियो में किथे लाया ਓਏ ਫਿਰ ਆਏ ਆਏ जिसने को भी है ਗਰਮੀਆਂ ਚ ਬੜਾ ਸਰਾਣਾ ਸਰਾਣਾ ਚਲ आज तेरी से ਇੱਕ ਹਾਂ ਉਹ ਨਹੀਂ ਗਏ ਤਵਲੀਆ ਵਾ ਨਵਾ ਕੇ ਵਾਰ ਆ ਲਈ ਕੰਡ ਕੋਡ ਇਹਨਾਂ ਦੇ ਲੱਤਾਂ ਮਾਰ ਕੇ ਆ ਲਈ ਕੰਡ ਕੋਡ ਪੂਰਾ ਤੇ ਮੈਂ ਹਾਂ ਅਰਮਾਰ ਲੱਗ ਗਿਆ ਕਬੀਲਾ ਕੋ ਇਹ ਰੋਹ ਮੰਨਦੀ ਹੈ ਸਾਰੇ ਹਨਾ ਬੋਲ ਗਿਆ ਆ ਲਈ ਦੁਕਾਨਦਾਰੀ ਖਤਮ आई गंगी बस आई साबुन आई एक और साबुन ਵੇ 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 ਡੱਬੇ ਡੱਬੇ ਕੀਤੇ अब खाओ ਇਹਨੂੰ ਟੁਕੜੇ ਜਿਹੇ ਨੂੰ ਇਹਨੂੰ ਇੱਥੇ ਬਿਠਾਓ ਇਹ ਵੀ ਜੈਲੋ ਟੀ-ਸ਼ਰਟ ਆਈ ਸਮਰੀਤ ਦੀ ਸਮਰੀਤ ਆ ਜਾ ਸਮਰੀਤ ਓਏ ਇਹ ਕੀ ਬਣ ਰਿਹਾ ਨਿੱਕਾ ਬੱਚਾ ਹੈ? ਆ ਪਹਿਲਾ ਕਿੰਨਾ ਕੋਚ ਹੁੰਦੇ ਓਏ ਗੁੱਦਾ ਜਿਹਾ ਚੱਲ ਦੇ ਸੱਚਾ ਤੇ